हे गाइस, मैं होप करदी तुसीं सारे जने ठीक होंगे। साडा फस्ट स्नो स्टॉर्म आ चुक्या है। स्नो काफ़ी इकट्ठी कर दित्ती है बट फिर आई जाती है। अज मैं वीकली ग्रोसरी भी डन करनी आ। लैसी किद्दां होंदी है। सब तो पहला मैं अपना मॉर्निंग रूटीन डन करूँगी, टाइडी अप करूँगी। एंड तुसीं देख सकते हैं कॉर्नर दे विच मेरा क्रिसमस ट्री हुंदा सी, सारा चक दित्ता। हुण नीट एंड क्लीन लगदा बट खाली खाली लगदा। आई एम मिसिंग माई क्रिसमस ट्री एक्चुअली। ओके, किसी का कमेंट आया सी अबाउट हाँ वैक्यूम मशीन। ये मशीन बहुत ही वधिया, मैं इनू 2-3 साल तो यूज़ कर रही हाँ। एंड फ्लैट हो के फर्नीचर के थले चली जाती है। लाइक ईच एंड एवरी कॉर्नर नू नाइसली क्लीन कर देंदी है। एंड ये बहुत सारिया अटैचमेंट्स भी आईया। जे तुसीं चाहुंदे आ कि डिटेल च वीडियो बनावां ये बारे तो लैट मी उन्ना कमेंट सैक्शन डाउन बिलो। सारिया अटैचमेंट्स नू यूज़ करके मैं थोड़े नाल वीडियो शेयर करूँगी। सो तुसीं कमेंट विच पुछया सी कि मैं इहदा लिंक शेयर करा। एंड मैनू नहीं पता तुसीं कित्थे रहिंदे आ। एंड मैं कैनेडा दे विच रहनी आ। एंड मैं इनू डायरैक्ट डाइसन तो परचेस किया आ। डाइसन की ये हैगी V11 मशीन। एंड जे तुसीं कैनेडा दे विच रहंदे आ तां तुसीं कॉस्को नू चैक कर सकते हैं और डायरैक्ट फ्रॉम डाइसन तो इनू ऑर्डर कर सकते हैं, ईवन एमेजन। चलो मेरा मॉर्निंग रूटीन हो गया डन। हुण स्ट्रेट मैं मिलूँगी तुहानूं स्टोर दे विच। हुण मैं आई हाँ शॉपिंग दे लई। एक्चुअली ये कैनेडा दे विच हैगा एक स्टोर मार्शल। एंड इत्थे तुहानूं बहुत ही वधिया वधिया भांडे मिल जाते आ, लाइक पैन पॉट्स। एंड रीसेंटली भी मैं अपनी एक पैन पॉट की कलैक्शन शेयर की सी कि किहड़े बर्तन मैं यूज़ करती हाँ। डोंट फॉरगेट टू चैक आउट दैट वीडियो। समर कलैक्शन भी आ चुकी है। मैं सोचा ग्रोसरी करन तो ਪਹਿਲਾਂ ਇੱਥੇ ਆ ਜਾ ਕੁਛ ਦੇਖ ਲਾਂ। ਇੱਥੋਂ ਮੈਂ ਆਪਣੀ ਹੋਮ ਡਿਕੋਰ ਦੀਆਂ ਚੀਜ਼ਾਂ ਵੀ ਲੈਂਦੀ ਹਾਂ। ਐਂਡ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਇੱਥੋਂ ਮਿਲ ਜਾਂਦੀਆਂ। ਐਂਡ ਸਮਰ ਲਈ ਤਾਂ ਬਹੁਤ ਕੁਛ ਆ ਚੁੱਕਿਆ ਆ। ਸੋ ਲੈਟ ਮੀ ਨੋ ਜੇ ਤੁਸੀਂ ਸ਼ਾਪਿੰਗ ਦੀਆਂ ਵੀਡੀਓਜ਼ ਵੀ ਦੇਖਣਾ ਚਾਹੁੰਦੇ ਆ। ਓਕੇ, ਆ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਐਂਡ ਇਹ ਫਰਿੱਜ ਦੇ ਲਈ ਹੈਗਾ ਔਰਗੇਨਾਈਜ਼ਰਸ। ਐਂਡ ਇੱਥੋਂ ਹੀ ਮੈਂ ਸਾਰੇ ਔਰਗੇਨਾਈਜ਼ਰਸ ਲੈਂਦੀ ਹਾਂ। ਬਟ ਆ ਮੈਨੂੰ ਬਹੁਤ ਵਧੀਆ ਲੱਗਿਆ, ਡਰੋਰ ਦੇ ਨਾਲ ਹੈਗਾ ਆ। ਐਂਡ ਇੱਦਾਂ ਦੇ ਔਰਗੇਨਾਈਜ਼ਰਸ ਮੈਂ ਆਪਣੇ ਫਰਿੱਜ ਦੇ ਵਿੱਚ ਯੂਜ਼ ਕਰਦੀ ਹਾਂ। ਇਹਨੂੰ ਤੁਸੀਂ ਡਰੋਰ ਦੇ ਵਿੱਚ ਰੱਖ ਸਕਦੇ ਆ। ਐਂਡ ਜਦੋਂ ਮੈਂ ਗਰੋਸਰੀ ਅੱਜ ਤੁਹਾਡੇ ਨਾਲ ਔਰਗੇਨਾਈਜ਼ ਕਰੂੰਗੀ ਤਾਂ ਸ਼ੇਅਰ ਕਰੂੰਗੀ ਕਿਹੜੇ ਔਰਗੇਨਾਈਜ਼ਰਸ ਮੈਂ ਯੂਜ਼ ਕਰਦੀ ਹਾਂ। ਬਟ ਮੈਂ ਇੱਥੋਂ ਲੈਂਦੀ ਹਾਂ। ਸੋ ਓਕੇ, ਐਨੀਵੇ ਹੁਣ ਮੈਂ ਆ ਗਈ ਹਾਂ ਗਰੋਸਰੀ ਕਰਨ। ਐਂਡ ਵੀਕਲੀ ਗਰੋਸਰੀ ਕਰੂੰਗੀ। आफ्टर कोविड इन्नी ज़्यादा ग्रोसरी एक्सपेंसिव हो गई है कैनेडा के विच, आई डोंट नो वाई। सो ओके, एनीवे ग्रोसरी हो गई है डन। हुण सब तो पहला मैं फ्रिज नू क्लीन करूँगी। मैं फ्रिज के सारिया चीज़ों को कढ़ के वीकली तो उन्होंने मैं चंगी तरह क्लीन करदी हाँ। एंड जिहड़े उहदे कोई ड्रोर्स होंदे आ जिन्हां दे विच मैं स्टोर करदी उन्होंने मैं मंथली क्लीन कर लैंदी हाँ। सो बहुत सारी क्रम्स हो जाते हैं। चलो हुण इहनूं मैं चंगी तरह क्लीन करके फिर मैं तुहाडे नाल ऑर्गेनाइज़ करदी हाँ सारी ग्रोसरी। एंड शेयर करती रहूँगी कि मैं लैके आई हाँ। सो फ्रिज हो गई है क्लीन। एंड सम ऑर्गेनाइजर्स भी मैं यूज़ करूँगी। ये ऑर्गेनाइज़र मैं ले आया होम सेंस तो ਜਾਂ ਮਾਰਸ਼ਲ ਤੋਂ, ਕਿਉਂਕਿ ਉੱਥੋਂ ਸਿਮੀਲਰ ਹੀ ਚੀਜ਼ਾਂ ਮਿਲ ਜਾਂਦੀਆਂ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀ ਔਰਗੇਨਾਈਜ਼ਰ। ਇਹ ਵਾਲਾ ਔਰਗੇਨਾਈਜ਼ਰ ਲਿਡ ਦੇ ਨਾਲ ਆਉਂਦਾ ਆ। ਐਂਡ ਇਹਦੇ ਵਿੱਚ ਮੈਂ ਸੌਸ ਦੀਆਂ ਪਾਊਚਿਸ ਰੱਖਦੀ ਹਾਂ ਜਿਹੜੀਆਂ ਲੈਫਟ ਓਵਰ ਹੁੰਦੀਆਂ ਰੈਸਟੋਰੈਂਟ ਤੋਂ ਤੁਹਾਨੂੰ ਮਿਲ ਜਾਂਦੀਆਂ, ਰਾਈਟ। ਇਹਨੂੰ ਤੁਸੀਂ ਕਿਡਸ ਦੇ ਲੰਚ ਦੇ ਵਿੱਚ ਦੇ ਸਕਦੇ ਆ, ਈਵਨ ਖੁਦ ਲੈ ਕੇ ਜਾ ਸਕਦੇ ਆ। ओके, मैं ब्रैड बिच रखती हाँ हमेशा फ्रिज के। तुसीं बाहर भी रख सकते हैं बट बाहर मेरे ब्रैड बहुत जल्दी खराब हो जाते हैं। एंड फ्रिज के ज़्यादा देर तक गुड रहिंदे आ। एंड स्टोर के बाहर पे होंगे बट उन्हों का इन्वायरमेंट उत्थे ओपन होंदा तां उन्होंने इन्नी जल्दी खराब नहीं होंगे, राइट। सो एनीवे, सो दिस वन ऑल्सो विद द लिड, ये भी मैं होम सेंस तो लिया। एंड ये मैं सारे अपने फ्रैश प्रोड्यूस रखती हाँ, लाइक पैपर्स। आ ऑर्गेनाइज़र तो मेरा फेवरेट आ। ये ए टाइट कंटेनर आ। एक्चुअली रबर मेड के आई थिंक मैं इनू कॉस्को तो लिया सीगा, हुण नहीं आते कॉस्को दे विच। इहदे विच मैं सारियां अपनियां लीफी वैजीटेबल्स, ईवन जिहड़ा सैलड हुंदा ना उन्हां नूं मैं इहदां विच रखदी आं। तुसीं बिलीव नहीं करोगे कि 2-3 वीक कुछ नहीं हुंदा उन्हां नूं। सो इदां दीयां चीज़ां रखण नूं तुसीं ए टाइट कंटेनर्स यूज़ कर सकदे आ। आ भी कंटेनर्स गुड आ। ये पीसी के कंटेनर्स आई थिंक मैं इन्हों 14 तो लिया सी ग्रोसरी स्टोर तो। एंड इन्हों अज तो मैं चीज़ केक रख रही हाँ बट इन्हों मैं बेरीज रखदी हाँ। एंड अनदर वैजीटेबल्स, कीवी, फ्रूट्स सारा कुछ रख लैनी हाँ। सो इन्हों सैट ऑफ 3 सी आई थिंक 3 सैट मिल जाते हैं।
ਇਸ ਤਰ੍ਹਾਂ ਦੇ ਆਰਗੇਨਾਈਜ਼ਰਸ ਮੈਂ ਤੁਹਾਨੂੰ ਸ਼ੇਅਰ ਕੀਤੇ ਸੀ ਹੈ ਨਾ ਜਦੋਂ ਮੈਂ ਸਟੋਰ ਦੇ ਵਿੱਚ ਗਈ ਸੀ। ਸੋ ਇਹਨਾਂ ਨੂੰ ਮੈਂ ਆਪਣੇ ਡਰੋਰਸ ਦੇ ਵਿੱਚ ਯੂਜ਼ ਕਰਦੀ ਹਾਂ। ਇਹਨਾਂ ਦੇ ਵਿੱਚ ਮੈਂ ਐਵੋਕੈਡੋ ਰੱਖ ਲੈਂਦੀ ਹਾਂ, ਟਾਈਪ ਆਫ ਲੈਮਨ, ਲਾਈਮ ਐਂਡ ਇਹਨਾਂ 'ਚ ਟਮੇਟੋਜ਼ ਔਰ ਵੈਜੀਟੇਬਲਸ ਐਂਡ ਈਵਨ ਜੇ ਤੁਸੀਂ ਆਪਣੇ ਫਰੂਟਸ ਫਰਿੱਜ ਵਿੱਚ ਰੱਖਦੇ ਆ ਤਾਂ ਇਹਨਾਂ ਦੇ ਵਿੱਚ ਰੱਖ ਸਕਦੇ ਆ। ਇਹਨਾਂ ਦੇ ਵਿੱਚ ਸਟੋਰ ਕਰਕੇ ਫਿਰ ਤੁਸੀਂ ਇਹਨਾਂ ਨੂੰ ਡਰੋਰਸ ਦੇ ਵਿੱਚ ਰੱਖ ਸਕਦੇ ਆ। ਦਿਸ ਇਜ਼ ਰੀਅਲੀ ਗੁੱਡ। ਮਿਲਕ ਔਰ ਜੂਸ ਉਹਨਾਂ ਨੂੰ ਤੁਸੀਂ ਗਲਾਸ ਦੀਆਂ ਬੋਟਲਸ ਦੇ ਵਿੱਚ ਸਟੋਰ ਕਰ ਸਕਦੇ ਆ। ਇਹ ਟਾਈਟ ਲਿਡ ਦੇ ਨਾਲ ਜਿਹੜੀਆਂ ਹੁੰਦੀਆਂ ਉਹਨਾਂ ਦੇ ਵਿੱਚ ਜ਼ਿਆਦਾ ਦੇਰ ਤੱਕ ਫਰੈਸ਼ ਰਹਿੰਦਾ। ਸੋ ਇਹਦੇ ਵਿੱਚ ਮੈਂ ਦੁੱਧ ਸਟੋਰ ਕਰੂੰਗੀ। ਇਹ ਆਰਗੇਨਾਈਜ਼ਰ ਵੀ ਪੀਸੀ ਦਾ ਆ। ਇਹਦੇ 2 ਸਾਈਜ਼ਸ ਮੈਂ ਤੁਹਾਨੂੰ ਸ਼ੇਅਰ ਕਰ ਦਿੱਤੇ ਆ ਐਂਡ ਇਹਦੇ ਵਿੱਚ ਇੱਦਾਂ ਡਿਵਾਈਡਰ ਹੁੰਦਾ ਆ। ਸੋ ਤੁਸੀਂ ਡਿਵਾਈਡ ਕਰ ਸਕਦੇ ਆ। ਫੋਰ ਐਗਜ਼ਾਮਪਲ ਇੱਕ ਸਾਈਡ 'ਤੇ ਤੁਸੀਂ ਕੁਛ ਹੋਰ ਰੱਖਣਾ, ਅਨਦਰ ਸਾਈਡ 'ਤੇ ਕੁਛ ਹੋਰ। ਸੋ ਇਹਦਾ ਡਿਵਾਈਡਰ ਇਹਦੇ ਵਿੱਚ ਪਾ ਸਕਦੇ ਆ ਐਂਡ ਇਹਦੇ ਥੱਲੇ ਡਰੇਨ ਆ। ਜੇ ਕੋਈ ਇਹਦੇ 'ਚ ਵਾਟਰ ਹੁੰਦਾ ਮੋਇਸਚਰ ਉਹ ਥੱਲੇ ਚਲੇ ਜਾਂਦਾ। ਸੋ ਇੱਕ ਸਾਈਡ 'ਤੇ ਮੈਂ ਇਹਦੇ 'ਚ ਆਪਣੀਆਂ ਸਟ੍ਰਾਬੇਰੀਜ਼ ਰੱਖੂੰਗੀ ਐਂਡ ਇੱਕ ਸਾਈਡ 'ਤੇ ਚੈਰੀ। ਸੋ ਦਿਸ ਇਜ਼ ਰੀਅਲੀ ਗੁੱਡ ਐਂਡ ਇਹ ਪੀਸੀ ਦਾ ਆ। ਜਿੱਦਾਂ ਮੈਂ ਤੁਹਾਨੂੰ ਸ਼ੇਅਰ ਕੀਤੇ ਇਹਦੇ 2 ਜਿਹੜੇ ਹੈਗੇ ਆ, ਇਹ ਸਾਰਾ ਤਿੰਨਾਂ ਦਾ ਸੈੱਟ ਮਿਲਦਾ। ਇਹ ਫੋਰਟੀਨੋਸ ਤੋਂ ਮਿਲ ਜਾਂਦਾ। ਇਹ ਲਾਰਜ ਸਾਈਜ਼ ਆਰਗੇਨਾਈਜ਼ਰ ਆ ਐਂਡ ਜਦੋਂ ਤੁਸੀਂ ਇਹਦੇ 'ਚ ਡਿਵਾਈਡਰ ਪਾ ਦਿੰਦੇ ਆ ਇੱਧਰ ਉੱਧਰ ਨਹੀਂ ਚੀਜ਼ਾਂ ਇਹਦੀਆਂ ਡਿੱਗਦੀਆਂ। ਦਿਸ ਇਜ਼ ਰੀਅਲੀ ਗੁੱਡ। ਸੋ ਆ ਤਾਂ ਮੈਂ ਤੁਹਾਨੂੰ ਸ਼ੇਅਰ ਕੀਤਾ ਹੀ ਆ। ਦਿਸ ਇਜ਼ ਆਲਸੋ ਸੋ ਗੁੱਡ। ਜੇ ਤੁਸੀਂ ਆਪਣੇ ਫਰੈਸ਼ ਪ੍ਰੋਡਿਊਸ ਲਾਈਕ ਵੈਜੀਟੇਬਲਸ ਔਰ ਫਰੂਟਸ ਉਹਨਾਂ ਨੂੰ ਜ਼ਿਆਦਾ ਦੇਰ ਤੱਕ ਸਟੋਰ ਕਰਕੇ ਰੱਖਣਾ ਚਾਹੁੰਦੇ ਆ, ਜੇ ਤੁਸੀਂ ਚਾਹੁੰਦੇ ਜ਼ਿਆਦਾ ਦੇਰ ਤੱਕ ਰਹਿਣ ਐਂਡ ਖ਼ਰਾਬ ਨਾ ਹੋਣ, ਤਾਂ ਤੁਸੀਂ ਫਸਟ ਆਫ ਆਲ ਜਿੱਦਾਂ ਮੈਂ ਤੁਹਾਨੂੰ ਸ਼ੇਅਰ ਕੀਤਾ ਕਿ ਤੁਸੀਂ ਏ ਟਾਈਟ ਕੰਟੇਨਰਸ ਯੂਜ਼ ਕਰੋ। ਸੈਕਿੰਡ, ਤੁਸੀਂ ਉਹਦੇ 'ਚ ਇੱਕ ਟਿਸ਼ੂ ਪੇਪਰ ਰੱਖ ਦਿਆ ਕਰੋ ਕਿਉਂਕਿ ਮੋਇਸਚਰ ਹੋ ਜਾਂਦਾ, ਵਾਟਰ ਆ ਜਾਂਦਾ, ਰਾਈਟ। ਫਿਰ ਉਹ ਜਿਹੜਾ ਟਿਸ਼ੂ ਪੇਪਰ ਹੁੰਦਾ ਉਹਨੂੰ ਸੋਕ ਕਰਦਾ ਰਹਿੰਦਾ। ਹੁਣ ਮੈਂ ਬੈਵਰੇਜ ਆਰਗੇਨਾਈਜ਼ ਕਰੂੰਗੀ। ਫਰਿੱਜ ਨੂੰ ਆਰਗੇਨਾਈਜ਼ ਕਰਨਾ ਬਹੁਤ ਸਾਰਾ ਟਾਈਮ ਲੈ ਜਾਂਦਾ ਆ ਐਂਡ ਫਿਰ ਮੇਰੀ ਕਿਚਨ ਪੈਂਟਰੀ ਵੀ ਹੁੰਦੀ ਆ ਜਿਹਨੂੰ ਮੈਂ ਆਰਗੇਨਾਈਜ਼ ਕਰਦੀ ਆ। ਸੋ ਆਈ ਡੋਂਟ ਥਿੰਕ ਸੋ ਕਿ ਅੱਜ ਕਿਚਨ ਪੈਂਟਰੀ ਆਰਗੇਨਾਈਜ਼ ਹੋ ਗਈ। ਅੱਜ ਸਾਰਾ ਦਿਨ ਮੇਰਾ ਫਰਿੱਜ 'ਤੇ ਹੀ ਲੱਗੂਗਾ ਕਿਉਂਕਿ ਕਲੀਨ ਕਰਨਾ ਫਿਰ ਹਰ ਇੱਕ ਚੀਜ਼ ਨੂੰ ਆਰਗੇਨਾਈਜ਼ ਕਰਨਾ ਕਾਫੀ ਟਾਈਮ ਲੈ ਜਾਂਦਾ ਐਂਡ ਮੈਨੂੰ ਆਰਗੇਨਾਈਜ਼ ਕਰਨਾ ਆਪਣਾ ਘਰ ਬਹੁਤ ਵਧੀਆ ਲੱਗਦਾ। ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣੀਆਂ ਮੇਰੇ ਚੈਨਲ 'ਤੇ। ਸੋ ਜੇ ਤੁਸੀਂ ਨਹੀਂ ਦੇਖੀਆਂ, ਨਵੇਂ ਆ, ਦੈਨ ਫਸਟ ਆਫ ਆਲ ਵੈਲਕਮ ਟੂ ਮਾਈ ਚੈਨਲ ਐਂਡ ਥੈਂਕਸ ਫॉर watching this video guys। ਮੇਰਾ ਨਾਮ ਹੈਗਾ ਸੋਨੀਆ ਐਂਡ ਮੈਂ ਐਵਰੀ ਡੇ ਆਪਣੇ ਬਲੌਗਸ ਸ਼ੂਟ ਕਰਦੀ ਹਾਂ ਐਂਡ DIY ਆਰਗੇਨਾਈਜੇਸ਼ਨ ਦੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਨੂੰ ਆਰਗੇਨਾਈਜ਼ ਕਰਨਾ ਵਧੀਆ ਲੱਗਦਾ ਆ ਐਂਡ ਬਹੁਤ ਸਾਰੇ ਟਿਪਸ ਐਂਡ ਟ੍ਰਿਕਸ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਰਹਿੰਦੀ ਹਾਂ। ਆਪਣੇ ਪੈਸ਼ਨ ਨੂੰ ਫੋਲੋ ਕਰਦੀ ਹਾਂ, ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਐਂਡ ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਐਕਸਪਲੋਰ ਨਹੀਂ ਕੀਤਾ, ਡੋਂਟ ਫੋਰਗੇਟ ਟੂ ਚੈੱਕ ਆਊਟ ਆਲ ਦੈਟ ਵੀਡੀਓ ਔਨ ਮਾਈ ਚੈਨਲ। ਤੁਹਾਨੂੰ ਬਹੁਤ ਸਾਰੀ ਮੋਟੀਵੇਸ਼ਨ ਮਿਲੂਗੀ, ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲੂਗੀਆਂ ਐਂਡ ਜੇ ਤੁਹਾਨੂੰ ਕੁਛ ਵੀ ਚੰਗਾ ਲੱਗੇ ਸੋ ਮੇਰੀ ਰਿਕੁਐਸਟ ਆ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਐਂਡ ਕਮੈਂਟ ਕਰਕੇ ਮੈਨੂੰ ਦੱਸਿਓ ਕਿ ਨੈਕਸਟ ਵੀਡੀਓ 'ਚ ਤੁਸੀਂ ਕੀ ਦੇਖਣਾ ਚਾਹੁੰਦੇ ਆ।
ਸੋ ਫਾਰ ਮੇਰੀ ਫ੍ਰਿਜ ਆਰਗੇਨਾਈਜ਼ ਹੋ ਗਈ ਆ ਐਂਡ ਹਜੇ ਵੀ ਫਰੂਟਸ ਰਹਿੰਦੇ ਆਰਗੇਨਾਈਜ਼ ਕਰਨ ਉਹਨੂੰ ਕਰੂੰਗੀ। ਮੇਰੀ ਫ੍ਰਿਜ ਦੇ ਵਿੱਚ ਵੀ ਲੈਫਟ ਓਵਰ ਹੁੰਦਾ ਬਟ ਉਹਨੂੰ ਮੈਂ ਟੌਪ ਸ਼ੈਲਫ 'ਤੇ ਰੱਖ ਦਿੰਦੀ ਹਾਂ ਐਂਡ ਫਿਰ ਉਹ ਇੰਨਾ ਵਿਜ਼ੀਬਲ ਨਹੀਂ ਹੁੰਦਾ ਐਂਡ ਨਾਈਸ ਲੱਗਦੀ ਆ ਤੁਹਾਡੀ ਫ੍ਰਿਜ। ਐਂਡ ਬਸ ਫ੍ਰਿਜ ਹੋ ਗਈ ਆ ਡਨ ਐਂਡ ਨਾਓ ਮੈਂ ਅਦਰ ਲੈਫਟ ਓਵਰ ਚੀਜ਼ਾਂ ਨੂੰ ਆਰਗੇਨਾਈਜ਼ ਕਰੂੰਗੀ ਐਂਡ ਲੰਚ ਐਂਡ ਡਿਨਰ ਐਕਚੁਅਲੀ ਅੱਜ ਪ੍ਰਪੇਅਰ ਕਰੂੰਗੀ। ਜਿੰਜਰ ਨੂੰ ਵੀ ਮੈਂ ਏਅਰਟਾਈਟ ਕੰਟੇਨਰਸ ਦੇ ਵਿੱਚ ਰੱਖਦੀ ਹਾਂ ਐਂਡ ਇਹਦੇ 'ਚ ਮੈਂ ਟਿਸ਼ੂ ਪੇਪਰ ਰੱਖ ਦਿੰਦੀ ਹਾਂ, ਫਿਰ ਬਹੁਤ ਜ਼ਿਆਦਾ ਦੇਰ ਤੱਕ ਇਹ ਖ਼ਰਾਬ ਨਹੀਂ ਹੁੰਦਾ। ਐਂਡ ਥੋੜ੍ਹਾ ਮੈਂ ਇੱਦਾਂ ਰੱਖ ਲੈਂਦੀ ਹਾਂ, ਮੋਸਟਲੀ ਮੈਂ ਮੀਲ ਪ੍ਰੈਪ ਕਰਕੇ ਹੀ ਰੱਖਦੀ ਹਾਂ। ਮੀਲ ਪ੍ਰੈਪ ਦੇ ਵਿੱਚ ਮੈਂ ਕੀ ਕਰਦੀ ਹਾਂ ਉਹਦੀ ਸੈਪਰੇਟ ਵੀਡੀਓ ਮੈਂ ਸ਼ੇਅਰ ਕੀਤੀ ਹੈ ਆਪਣੇ ਚੈਨਲ 'ਤੇ, ਡੋਂਟ ਫੋਰਗੇਟ ਟੂ ਚੈੱਕ ਆਊਟ ਦੈਟ ਵੀਡੀਓ, ਕਿਉਂਕਿ ਜੇ ਤੁਸੀਂ ਮੀਲ ਪ੍ਰੈਪ ਕਰਕੇ ਰੱਖਦੇ ਆ ਨਾ ਤੁਹਾਡਾ ਕਿਚਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਬਚ ਜਾਂਦਾ। ਐਂਡ ਮੈਂ ਮੀਲ ਪ੍ਰੈਪ 'ਚ ਕੀ ਕਰਦੀ ਹਾਂ ਉਹ ਤੁਸੀਂ ਉਸ ਵੀਡੀਓ ਦੇ ਵਿੱਚ ਜ਼ਰੂਰ ਦੇਖਿਓ। ਇਹ ਸਾਰੀਆਂ ਚੀਜ਼ਾਂ ਮੈਂ ਫ੍ਰਿਜ ਵਿੱਚ ਰੱਖਦੀ ਹਾਂ ਐਂਡ ਹੁਣ ਮੈਂ ਆਪਣੇ ਫਰੈਸ਼ ਜਿਹੜੇ ਫਰੂਟ ਆ ਉਹਨਾਂ ਨੂੰ ਆਰਗੇਨਾਈਜ਼ ਕਰੂੰਗੀ। ਉਹਦੇ ਲਈ ਇੱਦਾਂ ਦੇ ਕੋਲੈਂਡਰ ਯੂਜ਼ ਕਰਦੀ ਹਾਂ, ਇਹ ਐਕਸਟੈਂਡੇਬਲ ਹੁੰਦੇ ਆ, ਇਹਨਾਂ ਨੂੰ ਤੁਸੀਂ ਡਾਲਰ ਸਟੋਰ ਤੋਂ ਲੈ ਸਕਦੇ ਆ। ਇਹਦੇ ਵਿੱਚ ਮੈਂ ਸਾਰੇ ਫਰੈਸ਼ ਪ੍ਰੋਡਿਊਸ ਆਪਣੇ ਲਾਈਕ ਫਰੂਟਸ ਰੱਖਦੀ ਹਾਂ ਐਂਡ ਵਾਸ਼ ਉਦੋਂ ਕਰਦੀ ਹਾਂ ਜਦੋਂ ਖਾਣੇ ਹੁੰਦੇ ਆ, ਫਿਰ ਜ਼ਿਆਦਾ ਦੇਰ ਤੱਕ ਉਹ ਖ਼ਰਾਬ ਨਹੀਂ ਹੁੰਦੇ। ਸੋ ਇੱਦਾਂ ਦੇ ਕੋਲੈਂਡਰਸ ਤੁਸੀਂ ਲੈ ਸਕਦੇ ਆ ਡਾਲਰ ਸਟੋਰ ਤੋਂ। ਸੋ ਇੱਦਾਂ ਦੇ ਤੁਸੀਂ ਆਰਗੇਨਾਈਜ਼ਰਸ ਵੀ ਯੂਜ਼ ਕਰ ਸਕਦੇ ਆ। ਇਹਦੇ 'ਚ ਤੁਸੀਂ ਐਗਸ, ਫਰੂਟ, ਵੈਜੀਟੇਬਲਸ ਰੱਖ ਸਕਦੇ ਆ ਡੋਰ ਦੇ ਨਾਲ। ਅੱਜ ਮੈਂ ਤੁਹਾਨੂੰ ਸ਼ੇਅਰ ਕੀਤਾ ਸੀ ਸਟੋਰ ਦੇ ਵਿੱਚ ਐਂਡ ਇਹ ਅਰਾਊਂਡ $15 ਦਾ ਆ ਜਾਂਦਾ ਪਲੱਸ ਟੈਕਸ ਫਰੋਮ ਮਾਰਸ਼ਲ ਔਰ ਹੋਮ ਸੈਂਸ। ਐਂਡ ਇੱਦਾਂ ਦੇ ਮੈਂ ਤੁਹਾਨੂੰ ਸ਼ੇਅਰ ਕੀਤੇ, ਇਹਨਾਂ ਨੂੰ ਮੈਂ ਡਰੋਰਸ ਦੇ ਵਿੱਚ ਰੱਖਦੀ ਹਾਂ। ਐਂਡ ਜੇ ਤੁਸੀਂ ਡਿਟੇਲ 'ਚ ਵੀਡੀਓ ਦੇਖਣਾ ਚਾਹੁੰਦੇ ਆ ਨਾ ਅਬਾਊਟ ਆਰਗੇਨਾਈਜ਼ਰਸ, ਸੋ ਲੈਟ ਮੀ ਨੋ ਇਨ ਕਮੈਂਟ ਸੈਕਸ਼ਨ ਡਾਊਨ ਬਿਲੋ, ਮੈਂ ਬਣਾਉਂਗੀ ਵੀਡੀਓ। ਐਂਡ ਚਲੋ ਹੁਣ ਮੈਂ ਡਿਨਰ ਪ੍ਰੈਪ ਕਰਦੀ ਹਾਂ। ਵਾਟਰ ਇੱਕ ਸਾਈਡ 'ਤੇ ਰੱਖ ਦਿੱਤਾ ਐਂਡ ਮੈਂ ਮੀਲ ਪ੍ਰੈਪ ਕੀਤਾ ਸੀਗਾ, ਉਹਦੇ ਵਿੱਚ ਮੈਂ ਟਮੈਟੋ ਸੌਸ ਆਲਰੇਡੀ ਬਣਾ ਕੇ ਰੱਖੀ ਹੋਈ ਸੀ ਐਂਡ ਇਹ ਕਿਊਬਸ ਨੂੰ ਮੈਂ ਇੱਕ ਸਾਈਡ 'ਤੇ ਮੈਲਟ ਕਰੂੰਗੀ ਸੌਸ ਬਣਾਉਣ ਲਈ, ਕਿਉਂਕਿ ਅੱਜ ਮੈਂ ਬਣਾ ਰਹੀ ਹਾਂ ਇੱਕ ਸਾਈਡ 'ਤੇ ਸਪਗੇਟੀ ਐਂਡ ਉਹਨੂੰ ਮੈਂ ਹੁਣ ਇੱਕ ਸਾਈਡ 'ਤੇ ਬੋਇਲ ਕਰੂੰਗੀ। ਸੌਸ ਦੇ ਕਿਊਬਸ ਜਿਹੜੇ ਸੀ ਉਹਨਾਂ ਨੂੰ ਮੈਂ ਮੈਲਟ ਕੀਤਾ ਐਂਡ ਇਹਨਾਂ 'ਚ ਮੈਂ ਥੋੜ੍ਹੀ ਜਿਹੀ ਵੈਜੀਟੇਬਲਸ ਵੀ ਪਾਈ ਐਂਡ ਮੇਰੀ ਸੀਕਰੇਟ ਕਰੀਮ ਜਿਹੜੀ ਮੈਂ ਪਾਸਤਾ ਦੇ ਵਿੱਚ ਪਾਉਂਦੀ ਹੁੰਦੀ ਹਾਂ, ਤੁਸੀਂ ਜੇ ਉਹ ਵੀਡੀਓਜ਼ ਨਹੀਂ ਦੇਖੀਆਂ ਤਾਂ ਜ਼ਰੂਰ ਦੇਖਿਓ ਐਂਡ ਫੋਲੋ ਕਰ ਲਓ ਯਾਰ, ਸਬਸਕ੍ਰਾਈਬ ਕਰ ਲਓ, ਫਿਰ ਤੁਹਾਨੂੰ ਬਹੁਤ ਹੀ ਵਧੀਆ ਵੀਡੀਓਜ਼ ਮਿਲੂਗੀਆਂ ਐਂਡ ਮੇਰੇ ਸੀਕਰੇਟਸ ਵੀ ਤੁਹਾਨੂੰ ਪਤਾ ਲੱਗਦੇ ਰਹੋਗੇ। ਐਂਡ ਜਿਹੜੀ ਮੈਂ ਪਾਸਤੇ ਦੇ ਵਿੱਚ ਸੌਸ ਯੂਜ਼ ਕਰਦੀ ਹਾਂ ਉਹ ਇਹਦੇ 'ਚ ਪਾਈ ਆ, ਬਾਕੀ ਹਰਬਸ ਐਂਡ ਸਪਾਈਸਿਸ ਅਕੋਰਡਿੰਗ ਟੂ ਟੇਸਟ ਐਂਡ ਸੌਸ ਨੂੰ ਸੈਪਰੇਟ ਰੈਡੀ ਕਰਕੇ ਤੁਸੀਂ ਯੂਜ਼ ਕਰ ਸਕਦੇ ਹਾਂ। ਈਵਨ ਸਪਗੇਟੀ ਨੂੰ ਤੁਸੀਂ ਬੋਇਲ ਕਰਕੇ ਸਟਰੇਟ ਉਹਦੇ 'ਚ ਮਿਕਸ ਕਰਕੇ ਵੀ ਖਾ ਸਕਦੇ ਹਾਂ, ਬਟ ਅਸੀਂ ਇੱਦਾਂ ਖਾਂਦੇ ਹਾਂ। ਸੋ ਸਪਗੇਟੀ ਹੋ ਗਈ ਆ ਗਰਮਾ ਗਰਮ ਰੈਡੀ ਐਂਡ ਇਹਨੂੰ ਹੁਣ ਅਸੀਂ ਇੰਜੋਏ ਕਰਾਂਗੇ ਆਪਣੇ ਡਿਨਰ ਦੇ ਵਿੱਚ। ਐਂਡ ਮੈਂ ਐਕਚੁਅਲੀ ਆਪਣਾ ਕ੍ਰਿਸਮਸ ਟਰੀ ਬਹੁਤ ਮਿਸ ਕਰ ਰਹੀ ਹਾਂ ਐਂਡ ਲਾਸਟ ਵੀਡੀਓ 'ਚ ਮੈਂ ਤੁਹਾਨੂੰ ਸ਼ੇਅਰ ਕੀਤਾ ਸੀ ਕਿ ਮੈਂ ਆਪਣੇ ਕ੍ਰਿਸਮਸ ਟਰੀ ਦੀ ਜਿੰਨੀ ਵੀ ਡਿਕੋਰ ਆ ਉਹਨੂੰ ਕਿੱਦਾਂ ਆਰਗੇਨਾਈਜ਼ ਕੀਤਾ, ਬਹੁਤ ਸਾਰੇ ਟਿਪਸ ਐਂਡ ਟ੍ਰਿਕਸ ਸ਼ੇਅਰ ਕੀਤੇ ਆ। ਸੋ ਉਸ ਵੀਡੀਓ ਨੂੰ ਜ਼ਰੂਰ ਚੈੱਕ ਕਰ ਲਿਓ ਐਂਡ ਵਨਸ ਅਗੇਨ ਵੈਲਕਮ ਟੂ ਮਾਈ ਚੈਨਲ ਗਾਈਜ਼ ਐਂਡ ਥੈਂਕਸ ਫॉर ਯੋਰ ਲਵ ਐਂਡ ਸਪੋਰਟ ਐਂਡ ਮੈਨੂੰ ਤੁਹਾਡੇ ਕੋਲ ਇਹੀ ਸਪੋਰਟ ਚਾਹੀਦੀ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਐਂਡ ਹੁਣ ਮੈਂ ਮਿਲੂੰਗੀ ਤੁਹਾਨੂੰ ਅਪਕਮਿੰਗ ਵੀਡੀਓ ਦੇ ਵਿੱਚ, ਤਦ ਤੱਕ ਤੁਸੀਂ ਖੁਸ਼ ਰਹੋ, ਆਪਣਾ ਧਿਆਨ ਰੱਖਿਓ ਐਂਡ ਥੈਂਕਸ ਫॉर ਵਾਚਿੰਗ ਦਿਸ ਵੀਡੀਓ।